ਬਨੀ ਇਸਰਾਇਲ ਦਾ ਮੈਂ ਕਫਨ ਚੋਰ ਆਈ ਕਫਨ ਚੋਰ ਇੱਕ ਚੋਰ ਕਿਉਂਕਿ ਪਾਉਣ ਦਾ ਲਿਬਾਸ ਨਹੀਂ ਲੱਭਦਾ ਨਾ ਲਿਬਾਸ ਅਸੀਂ ਦਸਤਿਆਬ ਨਹੀਂ ਜਿਵੇਂ ਅੱਜ ਦਾ ਜ਼ਮਾਨਾ ਹੈ ਹਰ ਚੀਜ਼ ਦੀ ਸਹੂਲਤ ਹੈ ਹਰ ਚੀਜ਼ ਦਸਤਿਆਬ ਹੈ ਕਫਨ ਚੋਰੀ ਕਰਦਾ ਹੈ ਕਬਰ ਨੂੰ ਖੱਟਣਾ ਖੱਟਣ ਦੇ ਬਾਅਦ ਉਸ ਦੌਰ ਦੀ ਜੋ ਵੀ ਉਹ ਚੀਜ਼ਾਂ ਖੜੇ ਜਾਂ ਜੋ ਸਲੇਟ ਪਲੇਟ ਜੋ ਵੀ ਆਈ ਉਹ ਹਟਾਉਣੀ ਤੇ ਕਫਨ ਲਾ ਲੈਣਾ ਮੁਰਦੇ ਦਾ ਇਸਤੇਮਾਲ ਕਰਨਾ ਹਮਸਾਇਆ ਜਾਣਦਾ ਹੀ ਬਈ ਇਹ ਕਫਨ ਚੋਰ ਹੈ ਮੇਰਾ ਹਮਸਾਇਆ ਉਹ ਮਰਨ ਲੱਗਾ ਉਸ ਚੋਰ ਨੂੰ ਬੁਲਾ ਲਿਆ ਬੁਲਾ ਕੇ ਉਸਦੇ ਸਾਹਮਣੇ ਦੋ ਕਫਨ ਰੱਖੇ ਦੋ ਕਫਨ ਰੱਖਿਆ ਯਾਦ ਉਲ ਕਲੂ ਵਿੱਚ ਵਾਕਿਆ ਮੌਜੂਦ ਮਾਸੂਮ ਰਿਵਾਇਤ ਦੋ ਕਫਨ ਰੱਖੇ ਸਾਹਮਣੇ ਉਸ ਅੱਗੇ ਯਾਰ ਮੈਂ ਜਾਣਦਾ ਕਿ ਤੂੰ ਕਫਨ ਚੋਰ ਹੈ ਮੈਂ ਨਹੀਂ ਚਾਹੁੰਦਾ ਮੈਂ ਮਰ ਜਾਵਾਂ ਤੇ ਤੂੰ ਕਫਨ ਚੋਰੀ ਕਰਨ ਕਾਰਨ ਮੇਰੀ ਕਬਰ ਖੋਲੇ ਮੈਂ ਪਤਾ ਨਹੀਂ ਕਿਹੜੇ ਰੰਗ ਚ ਹੋਸਾਂ ਕੀ ਮੇਰਾ ਅੰਜਾਮ ਹੋਸੀ ਕੀ ਕਬਰ ਚ ਮੇਰੀ ਹਾਲਤ ਹੋਸੀ ਹੈ ਤੂੰ ਕਫਨ ਪਏ ਨਹੀਂ ਇੱਕ ਤੂੰ ਚਾਹ ਇੱਕ ਤੇਰਾ ਪਰ ਵਾਅਦਾ ਕਰ ਮੇਰੇ ਨਾਲ ਕੱਲ ਨੂੰ ਮੇਰੀ ਕਬਰ ਨੂੰ ਨਾ ਖੋਲ ਸਕੇ ਮਾਸੂਮ ਫਰਮੈਂ ਦਿਨ ਪਹਿਲੇ ਤੋਂ ਥੋੜ੍ਹਾ ਜਿਹਾ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਕਫਨ ਚੋਰ ਨਹੀਂ ਫਿਰ ਉਸ ਦੱਸਿਆ ਮੈਂ ਤੈਨੂੰ ਕਈ ਵਾਰੀ ਤੇਰੇ ਘਰ 'ਚ ਮੈਂ ਕਫਨ ਵੇਖਣ ਪਏ ਹੋਏ ਤੂੰ ਤੂੰ ਘਬਰਾ ਨਹੀਂ ਗੱਲ ਤੇਰੇ ਮੇਰੇ 'ਚ ਰਾਸੀ ਉਸ ਕਫਨ ਚਾਹ ਲਿਆ ਟੁਰ ਗਿਆ ਕੁਝ ਦਿਨਾਂ ਦੇ ਬਾਅਦ ਉਸ ਪੜੋਸੀ ਦਾ ਇੰਤਕਾਲ ਹੋਇਆ ਜਦੋਂ ਮਰ ਗਿਆ ਤੇ ਮਰਨ ਦੇ ਬਾਅਦ ਉਸ ਚੋਰ ਸੋਚਿਆ ਵੀ ਇਹ ਤਾਂ ਮਰ ਗਿਆ ਤਾਂ ਮਰ ਗਿਆ ਹੈ ਤੇ ਇਸ ਕਿਹੜਾ ਮੇਰਾ ਕਬਰ ਵਿੱਚ ਹੱਥ ਨੱਪ ਲੈਣਾ ਹੈ ਤੇ ਮੈਂ ਜਾ ਕੇ ਜ਼ਰਾ ਉਹ ਕਫਨ ਤਾਂ ਲੈ ਕੇ ਆਵਾਂ ਤੇ ਜਿਵੇਂ ਮੈਂ ਕਬਰ ਖੋਲੀਏ ਮੈਂ ਕਬਰ ਜਿਵੇਂ ਖੋਲੀਏ ਤੇ ਜਿਵੇਂ ਮੈਂ ਕਫਨ ਨੂੰ ਹੱਥ ਪਾਉਣ ਲੱਗਾ ਉਸ ਪੜੋਸੀ ਦਾ ਉਸ ਮੁਰਦੇ ਦਾ ਹੱਥ ਮੇਰੇ ਹੱਥ 'ਤੇ ਆ ਤੁਸੀਂ ਕਿਹਾ ਵਾਅਦਾ ਭੁੱਲ ਗਿਆ ਹੀ ਉਸ ਔਲਾਦ ਨੂੰ ਆਖਿਆ ਜੇ ਮੈਂ ਮਰ ਜਾਵਾਂ ਦਫਨ ਨਾ ਕਰਿਆ ਏ ਅੱਗ ਲਵਿਆ ਏ ਮੇਰੇ ਜਨਾਜ਼ੇ ਨੂੰ ਅੱਗ ਤੇ ਅੱਗ ਹੀ ਉਹ ਜਿਹੀ ਲਿਵਿਆ ਏ ਵੀ ਜਿਹੜੀ ਹੱਡੀਆਂ ਨੂੰ ਵੀ ਸਾੜ ਦੇਵੇ ਹੱਡੀਆਂ ਦਾ ਵੀ ਸੁਰਮਾ ਬਣਾ ਦੇਵੇ ਤੇ ਹੱਡੀਆਂ ਦਾ ਸੁਰਮਾ ਬਣਾ ਕੇ ਨਾ ਹਵਾ ਵਿੱਚ ਜਦੋਂ ਤੇਜ਼ ਹਵਾ ਖੁੱਲੇ ਨਾ ਜਿਹੜੀ ਪਤਾ ਨਾ ਲੱਗੇ ਸਵਾਹ ਨੂੰ ਕਿਤੇ ਲੈ ਗਈ ਕਿਹੜੇ ਪਾਸੇ ਲੈ ਗਈ ਹਵਾ ਵਿੱਚ ਬਖੇਰ ਦਿਵਿਆ ਏ ਮੇਰੀ ਉਹ ਸਵਾਹ ਨੂੰ ਔਲਾਦ ਇੰਝ ਹੀ ਕੀਤਾ ਜਦੋਂ ਮਰ ਗਿਆ ਪਿਓ ਦੀ ਵਸੀਅਤ ਆਈ ਉਹਨਾਂ ਸਾੜਿਆ ਸਾੜਿਆ ਇੰਝ ਬਈ ਹੱਡੀਆਂ ਵੀ ਸੁਰਮਾ ਬਣ ਗਈਆਂ ਕਫਨ ਚੋਰ ਦੀਆਂ ਜਦੋਂ ਹੱਡੀਆਂ ਸੁਰਮਾ ਬਣ ਗਈਆਂ ਤੇ ਜਦੋਂ ਹਵਾ ਖੁੱਲੀ ਤੇ ਪੁੱਤਰਾਂ ਹਵਾ ਵਿੱਚ ਕੁਝ ਖਾਕ ਸਿੱਟੀ ਤੇ ਕੁਝ ਦਰਿਆ ਵਿੱਚ ਜਾ ਲੁੜਾਈ ਜਦੋਂ ਖਾਕ ਲੁੜਦੀ ਪਈ ਆਈ ਖਾਲਿਕ ਦਾ ਆਵਾਜ਼ ਆਇਆ ਮਲਾਇਕਾ ਜ਼ਰਾ ਇਸਦੀ ਖਾਕ ਇਕੱਠੀ ਕਰੋ ਨਾ ਅਸੀਂ ਇਸ ਨਾਲੇ ਗੱਲ ਕਰਨਾ ਚਾਹੁੰਦੇ ਅਸੀਂ ਇਸ ਨਾਲ ਗੱਲ ਕਰਨਾ ਚਾਹੁੰਦੇ ਹਾਂ ਹਵਾ ਨੇ ਔਰ ਪਾਣੀ ਨੇ ਉਸਦੀ ਖਾਕ ਉਸਦੇ ਜ਼ਰੇ ਵਾਪਸ ਕੀਤੇ ਜਿਸਮ ਬਣਿਆ ਜਿਸਮ ਵਿੱਚ ਰੂਹ ਆਈ ਜਦ ਰੂਹ ਸਾਹਮਣੇ ਤੇ ਖਾਲਿਕ ਫਰਮਾਇਆ ਹਾਂ ਬਈ ਕੀ ਕੀਤਾ ਈ ਕੀ ਆਖੀ ਹੇਠਾਂ ਮੂੰਹ ਕਰਕੇ ਪਿਆ ਤਾਂ ਇਸੇ ਗੱਲ ਤੋਂ ਤਾਂ ਡਰਿਆ ਜਿਹੜੀ ਹੋ ਗਈ ਏ ਖਾਲਿਕ ਫਰਮਾਇਆ ਮੈਂ ਮਲਾਇਕਾ ਗਵਾਹ ਬਣਾ ਕੇ ਪਿਆ ਤਾਂ ਮੈਂ ਤੇਰੇ ਤੇ ਜੰਨਤ ਵਾਜਿਬ ਕਰ ਛੋੜੀ ਹੈ
ਖੋਜ ਚ ਰਵੋ, ਰੱਬ ਦੀ ਮੁਹੱਬਤ ਦੀ ਖੋਜ ਚ ਰਵੋ। ਹਰ ਕਿਸੇ ਵੀ ਨੇਕੀ ਨੂੰ ਮਾਮੂਲੀ ਸਮਝ ਕੇ ਤਰਕ ਨਾ ਕਰੋ, ਆਪਣੇ ਰੱਬ ਨੂੰ ਪਹਿਚਾਣੋ, ਜਵਾਨੋ ਅੱਲਾਹ ਨੂੰ ਪਹਿਚਾਣੋ, ਜਿਹੜਾ ਤੁਹਾਡੇ ਮੇਰੇ ਅਜਦਾਦ ਦਾ ਖਾਲਿਕ ਹੈ, ਦਾਦਿਆਂ ਪੜਦਾਦਿਆਂ ਨੂੰ ਜਿਹੜਾ ਪਾਲਦਾ ਆਇਆ ਹੈ, ਔਰ ਅੱਜ ਨਸਲ ਤੁਹਾਡੇ ਔਰ ਮੇਰੇ ਤੱਕ ਆ ਪਹੁੰਚੀ ਹੈ। ਵੇਖੋ ਕੱਲ੍ਹ ਅਸੀਂ ਕੀ ਕਰਦੇ ਹਾਂ।